अस्सलाम वालेकुम जी, उम्मीद करदा सी सारे खरीए नाल होगे, वधिया होगे। अज मैं फिर बाहर निकल आया जी सैर करन। अज -2 टेंपरेचर है, मैं हो गया बिल्कुल फ्रीज। तो मैं यूके दी गलियां च गुजरता होया जान लगा, ए सामने जी स्कूल बच्चों का। मैं जो मर्जी हो एक्सरसाइज तो मस्ट करनी है, एक्सरसाइज बगैर मेरा गुजारा नहीं होता। मैं बड़ा शौकीन हाँ टुरन फिरन का, भावें मौसम जड़ा मर्जी होवे। अज मैं ऐसी ऐसी गलियां च गुजरता जा रहा जिड़ियाँ पहले मैं भी नहीं गुजरिया। मैं चलो जी फिर टुर के जाना चाहिए सारिया साइडा तो। सामने जी कौंसल लगे ने जी, दरख्त शराख छांगना है जी, गंद शंद नाल ही चक के लाए जाते हैं। देख लो सुबह सुबह ये भी अपनी ड्यूटी ते कलोहाड़ियाँ छुलोहाड़ियाँ इन्ना भी फड़िया ने, दरख्तों की सफाई कर रहे ने आया जी। नाले वैसे इन्हों को मशीन भी होती है नालों नाल ना चूरा बना देंगे ने, हाथ चूरा बनाया नहीं मेरा ख्याल है, उत्थे ले जाएंगे फिर उन्होंने चूरा बनाएंगे, वो फिर रीयूज भी हो जाता है हर एक चीज़ वास्ते। असी तो बहते बहते तले ही जा रहे हैं, इधर कोई ऑफिस शाफिस ने स्कूलों के, वो स्कूल ने जेडे जॉब सेंटर वाले जाओ ना, वो कहते जी स्कूल जो पढ़ाई शढ़ाई करो पैसे देंगे ने जेडे काम नहीं करते, उन्होंने फिर इधर वक्त पाई रखते हैं, आते तुम फिर इधर पढ़ पुढ़ लियो और टाइम इतने उन्होंने जाया कराते हैं। फाइनली जी असी टाउन के कोल ही आ गए, टाउन के कोल किनारे ते जी टुरदे फिरदे अगे। मौसम माशाल्लाह बड़ा सोहना जहा ठंडा, वेखो ना धुप किवें चमक रही हो दूर दूर तक। इधर साडा जी टीके मैक्स, उधर एक होंदी सी स्पोर्ट्स वाली दुकान कपड़े वाली, हो गई है बंद, इन्हां कोल हो गए ने पैसे खत्म, तो सारा कुछ ऑनलाइन चला गया, आस्ता आस्ता भी खत्म हो जाएगा। इधर साढ़े को लागस किसे जमाने चाहिए सी, अजकल लोड़ ही नहीं पैंदी, अजकल महंगाई हटी हो गई है, बंदा वेख वेख के पैसे लाता है जी। अज एक होर चीज़ विखाते हैं, जेडे जेडे भैन भरा तो मैं लोंग टाइम तो जानते हैं ना, उन्होंने तो पता है, जेडे नवे आए हैं उन्होंने भी एक चीज़ विखाने, तुम क्या देसी जट कि चीज़ विखा दी है। देखो ना जी ए हिस्ट्री है, जल्द लोग इतने सजावं देंदे सन, जल्द कोई होसा कम तो वह सिर धड़ तो अलहदा हो जाता सी, पूरी हिस्ट्री है। मैं तो पता नहीं इतने कि सिस्टम है, यह वेखो ना जी हर एक चीज़ उन्होंने बना के रखी है, तो किस तरह इतने प प्रोग्राम होंगे सी, किस तरह सजावं इतने दतिया जा, वेख सकते हो सामने ये वो जगह है, तो ये उन्हें हिस्टरी पक्की पक्की इतने रखी है। चलो जी कोल चल के विखाने, तो है कि इलाके की, देखो बिल्ट इन जल्द होया कम, ए पौड़ियाँ भी लगियां ने कम पक्का। चल भाई उत्ते चढ़ चलते हैं, डर तो मैंने भी लग रहा है जी, टोका लगा उत्ते, ते टोका जल्द तले जाता सी तो फिर पता ही है जेडे तले बंदा पिया होता सी, फिर सैकंड जी फर्क है जी, ए बड़ी खतरनाक है। मैनू अजे भी खौफ आता है ना कि डिग ही जाए, तो मैं चलो थोड़ी जी झलक तुहानू भी विखा दें, तुम भी कहते होने देसी जट कि चीज़ सू विखा लगे इतने, यह कोई वेखने वाली चीज़ है, सानू तरा कढ़ाना है। असं जी टाउन भी माशाल्लाह जी असं पहुंच ही आए हैं इतने है जी, टाउन तो पता फिर बसा शसा ही चल रही ने, वेखो अपने अपने अड्डे ते जा रही ने। चलते हैं जी भाई और वेखते हैं मिलते हैं कि नहीं मिलते, की पता किधरे गए ना हो, क्या हाल है जी? ठीक ठाक हो? आए मैं सोच ही रहा जी भाई ने दीदार करने पर हो ही गए ने तुम्हारे दीदार। बड़ी मेहरबानी जी तुम्हारे दे पैक ही सकते। माशाल्लाह जी ठंड भी टंगी टका के लगी सी, लभ रहा सी कोई गर्म जगह लभे, ते मैं देख लो ना एंड टाइम भाई होरां गड्डी लाई इत्थे। आए आए और सुनाओ जनाब कैसा कारोबार जा रहा है? बस बस ठीक शुक्र ठंड बहुत हो गई। ठंड तो वैसे तुसी तो गर्म कर गड्डी च बैठे सानू फ्रीजिंग हो गई है, बार वाके बहुत ज्यादा बहुत माइनस टेंपरेचर है, हीटर शीटर लग जाए जाए बिल्कुल। तो माशाल्लाह जी बहुत जबरदस्त भाई ने साडे, तुहानू पता फिर अगे तुहाडे नाल मुलाकात कराई सी, ते माशाल्लाह बहुत जबरदस्त मेहनत मजदूरी कर रहे ने जी, बहुत मेहरबानी जी, है जी आवाम नू आवाम की सेवा कर रहे ने। बिल्कुल आवाम की खिदमत। चलो जी असीं भी गर्म शर्म हो गए, ठंड शर्म थोड़ी जी खत्म हो गई है जी।
ਭਾਈ ਯਾਰ ਕਹਿੰਦੇ ਨੇ ਆ ਜਾ ਠੰਡ ਦੇਸੀ ਤੈਨੂੰ ਲੱਗੀ ਹੈ ਕਾਫੀ ਤੇ ਹੁਣ ਅਸੀਂ ਚੱਲਦੇ ਹਾਂ ਅੱਗੇ ਕਹੋ ਤਾਂ ਮੈਂ ਪਹੁੰਚ ਰਿਹਾ ਪਰ ਭਾਈ ਯਾਰ ਮਿਲੇ ਕੋਈ ਨਹੀਂ ਫਿਰ ਮੈਂ ਵਾਪਸ ਆ ਗਿਆ ਦੁਕਾਨ ਭਾਈ ਹੋਰਾਂ ਦੀ ਬੰਦ ਸੀ ਮੈਂ ਭਾਈ ਹੋਰਾਂ ਕੋਲ ਕੋਈ ਆਈਟਮ ਠੀਕ ਕਰਾਉਣੇ ਨੇ ਫਿਰ ਮੈਂ ਇੱਥੇ ਟੋਨ ਹੀ ਰੁਕ ਗਿਆ ਤੇ ਭਾਈ ਹੋਰਾਂ ਲੱਗਦਾ ਅੱਜ ਛੁੱਟੀ ਕੀਤੀ ਹੈ ਮੈਨੂੰ ਨਹੀਂ ਸੀ ਪਤਾ ਅੱਜ ਛੁੱਟੀ ਕੀਤੀ ਹੈ ਮੈਂ ਚਲੋ ਠੰਡ ਵੀ ਲੱਗੀ ਭੋਕ ਵੀ ਹੋ ਗਈ ਨਾਲੇ ਨਾ ਕੰਮ ਸ਼ਾਮ ਨਹੀਂ ਹੋਇਆ ਨਵੀਆਂ ਤੋਂ ਨਵੀਆਂ ਬੱਸਾਂ ਜਾ ਰਹੀਆਂ ਨੇ ਇੱਥੇ ਘਰ ਹੈ ਤੇ ਜੀ ਵਿਕਟੋਰੀਆ ਥੀਏਟਰ ਇੱਥੇ ਡਰਾਮੇ ਸ਼ਰਾਮੇ ਲੱਗਦੇ ਨੇ ਬੜਾ ਮਸ਼ਹੂਰ ਹੈ ਘਰ ਅਸੀਂ ਪਹੁੰਚ ਗਏ ਮੈਕਰੋਵੇਵ ਸਿਟੀ ਬਾਜ਼ਾਰ ਸਾਧਨ ਪਾਇਆ ਚਾਵਲ ਪਾਏ ਨੇ ਉਹ ਅੱਜ ਖਾਣੇ ਨੇ ਅੱਜ ਮੈਂ ਇਕੱਲੀ ਇੱਥੇ ਖਲੋਤਾ ਕਿਉਂਕਿ ਸਾਡਾ ਟੱਬਰ ਇੱਥੇ ਹੈ ਨਹੀਂ ਹੈ ਨਹੀਂ ਤੁਹਾਡਾ ਦੇਸੀ ਭਰਾ ਇਕੱਲੀ ਕਾਰ ਪਹੁੰਚਿਆ ਤੇ ਅੱਗੇ ਆਵਾਮ ਗਈ ਸੀ ਲੱਗਦਾ ਗਰਮ ਮੈਂ ਕਾਫੀ ਕਾਫੀ ਕਰ ਦਿੱਤੇ ਨੇ ਅਸੀਂ ਜਾ ਕੇ ਬਹਿ ਕੇ ਖਾਂਦੇ ਹਾਂ ਅੱਜ ਇਕੱਲੇ ਹੀ ਖਾਣਾ ਹੈ ਚਲੋ ਜੀ ਤਸੱਲੀ ਨਾਲ ਖਾਂਦੇ ਤਾਂ ਹੀ ਤਾਂ ਕੁਆਇਟ ਕੁਆਇਟ ਕਮਰਾ ਲੱਗ ਰਿਹਾ ਨਹੀਂ ਤਾਂ ਤੁਹਾਨੂੰ ਦਾ ਪਤਾ ਰੌਣਕ ਮੇਲਾ ਪਾਉਣਾ ਮਾਸ਼ਾਅੱਲਾ ਜੀ ਸੋਹਣੀ ਸੋਹਣੀ ਆਵਾਜ਼ ਆ ਰਹੀ ਹੈ ਬਹੁਤ ਕਹਿੰਦਾ ਜੀ ਸ਼ਾਪਿੰਗ ਕਰਨੀ ਹੈ ਅਤੇ ਫਿਰ ਅਸੀਂ ਆ ਗਏ ਹਾਂ ਜੀ ਹੋਮ ਬਾਰਗਿੰਗ ਦੇ ਅੰਦਰ ਗੱਡੀ ਉੱਥੇ ਖੜੀ ਕੀਤੀ ਹੈ ਮੈਂ ਚਲੋ ਜੀ ਹੋਮ ਬਾਰਗਿੰਗ 'ਚ ਕੁਝ ਚੀਜ਼ਾਂ ਚੀਜ਼ਾਂ ਲੈਣੀਆਂ ਨੇ ਬਹੁਤ ਅਤੇ ਫਟਾਫਟ ਨੱਸ ਗਿਆ ਕਿਉਂਕਿ ਬਾਰਿਸ਼ ਸ਼ੁਰੂ ਹੋ ਗਈ ਹੈ ਲੈਣੀ ਕਰੀਮਾਂ ਵੀ ਆ ਗਈਆਂ ਇਹਨਾਂ ਦੀ ਅਤੇ ਤੁਹਾਨੂੰ ਪਤਾ ਫਿਰ ਲੋੜ ਛੋਟ ਪੈਂਦੀ ਹੈ ਸਰਦੀ ਬੜੀ ਹੈ ਸਕਿਨ ਡਰਾਈ ਹੋ ਜਾਂਦੀ ਹੈ ਬਾਬਾ ਜੀ ਸਾਈਡ 'ਤੇ ਹੋ ਜਾਓ ਜਾਣ ਦਿਓ ਥੋੜ੍ਹਾ ਜਿਹਾ ਸਾਨੂੰ ਵੀ ਅੱਗੇ ਲਾ ਜੀ ਖਪੋਸ਼ ਜੀ ਤੁਸੀਂ ਸ਼ਾਪਿੰਗ ਕਰੀ ਜਾਓ ਮੈਂ ਟਰਾਲੀ 'ਚ ਪਾਈ ਜਾਣਾ ਟਰਾਲੀ ਕਹਿ ਜੀ ਬਾਸਕਿਟ ਰੱਖੀ ਹੈ ਅਸੀਂ ਚੀਜ਼ਾਂ ਇਹਨਾਂ ਕੋਲ ਵਾਹ ਵਾਹੀ ਨੇ ਇੱਥੇ ਹੈ ਜੀ ਮੈਂ ਵੇਖਾਂ ਬੈਲਚੇ ਸ਼ੈਲਚੇ ਸਾਰਾ ਕੁਝ ਪੂਰਾ ਸਿਸਟਮ ਚੀਜ਼ਾਂ ਇਹਨਾਂ ਕੋਲ ਤਕਰੀਬਨ ਵਾਹ ਵਾਹ ਸਸਤੀਆਂ ਹੁੰਦੀਆਂ ਨੇ ਐਡੀਆਂ ਮਹਿੰਗੀਆਂ ਨਹੀਂ ਹੁੰਦੀਆਂ ਕੰਪੇਅਰ ਟੂ ਦੂਸਰਿਆਂ ਨਾਲ ਏਅਰ ਫਰੈਸ਼ਨਰ ਬਹੁਤ ਹੀ ਚਾਹੀਦਾ ਲਾ ਜੀ ਏਅਰ ਫਰੈਸ਼ਨਰ ਵੀ ਆ ਗਿਆ ਸਾਡੇ ਕੋਲ ਰੱਖੋ ਜੀ ਚਿਲੀ ਸੋਸ ਚਿਲੀ ਸੋਸ ਵੀ ਲਓ ਜੀ ਸੌਦਾ ਅਸੀਂ ਲੈ ਲਿਆ ਇੱਥੇ ਸਾਰਾ ਜੀ ਇੱਥੋਂ ਵੀ ਸ਼ਾਪਿੰਗ ਹੋ ਗਈ ਹੈ ਚਲੋ ਬਹੁਤ ਜੀ ਅੱਡਾ ਸਾਡਾ ਇਹ ਸੀ ਸਟਾਫ ਫਿਰ ਦੂਸਰਾ ਉੱਧਰ ਬਟ ਉਹ ਜੀ ਗੱਡੀ ਖੁੱਲ੍ਹੀ ਹੈ ਬਹਿ ਜਾਓ ਚਲੋ ਜੀ ਅਸੀਂ ਚੱਲਦੇ ਹਾਂ ਡਰਾਈਵਿੰਗ ਸੀਟ 'ਤੇ ਸੌਦਾ ਜਿਹੜਾ ਹੈ ਪਿਛਲੀ ਸੀਟ 'ਤੇ ਰੱਖਦੇ ਹਾਂ ਹੁਣ ਅਸੀਂ ਆ ਗਏ ਹਾਂ ਜੀ ਅਸਦਾ ਮੈਂ ਅਸਦਾ ਵਾਲੇ ਨੂੰ ਨਾਰਾਜ਼ ਨਹੀਂ ਕਰਨਾ ਨਹੀਂ ਤਾਂ ਇਹਨੇ ਆਖਣਾ ਬਾਈ ਤੁਸੀਂ ਕੰਮ ਇੱਥੇ ਕਰਦੇ ਹੋ ਅਤੇ ਸੌਦਾ ਉੱਧਰੋਂ ਲੈਂਦੇ ਹੋ ਹੈ ਜੀ ਲਓ ਜੀ ਹਲਾਲ ਸੈਕਸ਼ਨਸ ਨੂੰ ਜੀ ਟਰਕੀ ਵੀ ਅਸੀਂ ਲੈ ਲਈ ਜੀ ਟਰਕੀ ਤਾਂ ਲੈਣੀ ਬਣਦੀ ਹੈ ਇੱਥੇ ਅੱਜ ਬਹੁਤ ਕਹਿੰਦਾ ਜੀ ਬਾਸਕਟ ਛੱਕਣੀ ਹੈ ਜ਼ਿਆਦਾ ਖਰਚਾ ਨਹੀਂ ਕਰਨਾ ਮੈਂ ਚਲੋ ਥੋੜ੍ਹੀ ਸ਼ੋਪਿੰਗ ਕਰਨੀ ਹੈ ਛੱਟ ਦਿਓ ਉਹ ਗਿਆ ਉਹ ਕਹਿੰਦਾ ਜ਼ਿਆਦਾ ਖਰਚਾ ਨਹੀਂ ਕਰਨਾ ਥੋੜ੍ਹਾ ਬਹੁਤ ਬਾਸਕਟ ਵਾਲੇ ਖਰਚਾ ਮੈਂ ਚਲੋ ਚਾਰ ਪੈਸੇ ਅੱਜ ਬਚਾ ਹੀ ਲੈਂਦੇ ਹਾਂ ਬਹੁਤ ਕਹਿੰਦੇ ਤਾਜ਼ਾ ਸਬਜ਼ੀਆਂ ਲੈਣੀਆਂ ਨੇ ਮੈਂ ਚਲੋ ਜੀ ਫਰੀਜ਼ਰ 'ਚ ਚੱਲਦੇ ਹਾਂ ਤਾਜ਼ਾ ਸਬਜ਼ੀਆਂ ਇੱਥੇ ਮਿਲਣਗੀਆਂ ਚੱਕ ਲਿਓ ਜੀ ਬਸ ਚਲੋ ਫਿਨਿਸ਼ ਸ਼ਾਪਿੰਗ ਫਿਨਿਸ਼ ਨਾ ਕਰਦੇ ਫਿਰ ਵੀ ਅਸੀਂ ਟਰਾਲੀ ਭਰ ਹੀ ਲਈ ਹੈ ਲਓ ਜੀ ਸ਼ਾਪਿੰਗ ਵੀ ਹੋ ਗਈ ਹੈ ਜੀ ਅਸਦਾ ਲੈਣ ਨੂੰ ਵੀ ਅਸੀਂ ਲੁੱਟ ਕਹਿੰਦਾ ਮੈਂ ਵੇਖੋ ਨਾ ਜੀ ਐਡੀ ਸ਼ਾਪਿੰਗ ਅਸੀਂ ਕਰ ਹੀ ਲਈ ਹੈ ਸੌਦਾ ਆ ਗਿਆ ਇਹਨੂੰ ਹੁਣ ਕੱਢਦੇ ਹਾਂ ਆਪਣੀ ਆਪਣੀ ਜਗ੍ਹਾ 'ਤੇ ਹਾਂਜੀ ਭਾਅ ਜੀ ਕਿਆ ਬਣਾਉਣ ਲੱਗੇ ਚਿਕਨ ਪਾਇਆ ਅੱਜ ਖਾਣੇ ਨੇ ਭਾਅ ਜੀ ਅੱਜ ਮਸ਼ਰੂਮ ਨਾਲ ਅਤੇ ਨਾਲ ਵੈਜੀਟੇਬਲ ਤਿੰਨ ਬਣਨਗੇ ਜੀ ਚਿਕਨ ਪਾਇਆ ਜੀ ਸ਼ਾਮ ਦਾ
ਜੀ ਬਾਬੂ ਜੀ ਕਿਹੜੇ ਕਿਹੜੇ ਮਸਾਲੇ ਜਾਣਗੇ? ਹਾਂਜੀ ਨੋ ਵੈਰੀ ਮੈਨੀ, ਥੋੜ੍ਹੇ ਜਿਹੇ ਮਸਾਲੇ ਜਾਣਗੇ, ਥੋੜ੍ਹੇ ਜਿਹੇ ਮਸਾਲੇ। ਕਿਹੜੇ ਕਿਹੜੇ ਪਾਉਣ ਲੱਗੇ ਬਾਬੂ ਜੀ? ਸਾਲਟ, ਬਲੈਕ ਪੈਪਰ ਐਂਡ ਚਿਲੀ ਪਾਊਡਰ, ਬਸ ਹਾਂਜੀ ਸਿਰਫ ਦੋ ਕੁ ਮਸਾਲੇ। ਇਹ ਤਾਂ ਕੋਈ ਡਿਫਰੈਂਟ ਹੀ ਹੈ ਜੀ। ਇਹ ਕਿਹੜੀ ਸ਼ੈ? ਮਿਕਸਡ ਹਰਬ ਹੈ ਜੀ, ਸਿਗਨੇਚਰ ਡਿਸ਼। ਇਹ ਤਾਂ ਅਰਗਾਨੋ ਨੀ ਜੀ, ਅਰਗਾਨੋ ਦਾ ਵੀ ਟੱਚ 'ਤੇ ਜਾਏਗਾ ਨਾ। ਅਰਗਾਨੋ ਜਾਣ ਨਾਲ ਖੁਸ਼ਬੂ ਬੜੀ ਸੋਹਣੀ ਜੀ ਆ ਰਹੀ ਹੈ। ਤਾਜ਼ਾ ਤਾਜ਼ਾ ਫਿਰ ਆਪਣੇ ਅਜ਼ਦਾ ਅਤੇ ਗਾਰਡਨ ਦੀਆਂ ਸਬਜ਼ੀਆਂ ਲੈ ਕੇ ਆਏ ਸੀ ਅਤੇ ਬਾਹਰ ਠੰਡ ਬੜੀ ਤਾਂ ਫਰੀਜ਼ ਹੋ ਗਈਆਂ ਨੇ ਸਾਰੀਆਂ ਹੈ ਜੀ। ਮਟਰ ਸਵੀਟ ਕੋਰਨ ਦੇ ਨਾਲ ਵਧੀਆ ਜਿਹੀਆਂ ਗਾਜਰਾਂ, ਪਾਕਿਸਤਾਨ ਵਾਲੀਆਂ ਨਹੀਂ ਜੀ, ਅਜ਼ਦਾ ਦੀਆਂ ਆਪਣੀਆਂ ਨੇ, UK ਵਾਲੀਆਂ ਗਾਜਰਾਂ ਨੇ। ਪਾਕਿਸਤਾਨ ਵਾਲੀ ਗਾਜਰਾਂ ਦੀ ਸ਼ਕਲ ਹੀ ਅਲੱਗ ਹੁੰਦੀ ਹੈ। ਫਿਰ ਕੰਮ ਨੇੜੇ ਨੇੜੇ ਲੱਗ ਗਿਆ, ਪੇਸਟਰੀ ਅਸੀਂ ਲੈਣ ਦੀ ਹੈ, ਚੈੱਕ ਕਰਕੇ ਲੈਣੀ। ਫਿਰ ਤੁਸੀਂ ਕਹਿਣਾ ਜੀ ਇਸ ਪੇਸਟਰੀ 'ਚ ਕੋਈ ਹੋਰ ਮਾਲ ਪਿਆ? ਕੁਝ ਵੀ ਨਹੀਂ ਪਿਆ ਜੀ, ਬਿਲਕੁਲ ਪਿਓਰ ਜੀ ਹਲਾਲ ਵਾਲੀ ਪੇਸਟਰੀ ਹੈ। ਅੱਗੇ ਵੀ ਵੇਖ ਕੇ ਲਿਆਉਂਦੇ, ਹੁਣ ਵੀ ਵੇਖ ਕੇ ਲਿਆਉਂਦੀਆਂ ਨੇ ਸਾਰੀਆਂ ਜੀ ਪੇਸਟਰੀਆਂ ਸਾਡੀਆਂ ਐਂ ਪਈਆਂ ਨੇ। ਬਹੁਤ ਸਾਡਾ ਨਾ ਪੱਕਾ ਪੱਕਾ ਵੇਖ ਕੇ ਲੈਂਦਾ। ਲਓ ਜੀ ਵੇਖ ਲਓ, ਮਾਸ਼ਾਅੱਲਾ ਮਾਸ਼ਾਅੱਲਾ ਜੀ, ਵੈਜੀਟੇਬਲ ਦੇ ਨਾਲ ਰੌਣਕ ਹੋ ਗਈ ਚਿਕਨ ਦੀ ਹੈ ਜੀ। ਪਾਉਣ ਲੱਗੇ ਹੁਣ ਫਲਾਵਰ, ਹਾਂਜੀ ਪਲੇਨ ਫਲਾਵਰ ਹੈ ਜੀ। ਵਾਹ ਪਲੇਨ ਫਲਾਵਰ, ਇੱਧਰ ਬਹੁਤ ਸੋਹਣਾ ਜੀ। ਚਿਕਨ ਕਿਊਬ ਪਾਣੀ 'ਚ ਘੋਲ ਦਿੱਤਾ, ਨਾਲ ਮਸ਼ੀਨ ਵੀ ਸਾਡਾ ਰੌਲਾ ਪਾ ਰਹੀ ਹੈ ਜੀ। ਮਸ਼ੀਨ ਉੱਧਰ ਲੱਗੀ ਹੈ, ਛਿਕੋ ਛਿਕ ਕੱਪੜੇ ਡਰਾਈ ਹੋ ਰਹੇ ਨੇ। ਲਓ ਜੀ ਕਾਵਾ ਹੋ ਗਿਆ ਤਿਆਰ, ਕਾਵਾ ਜਾਏਗਾ ਚਿਕਨ ਦੇ ਅੰਦਰ, ਨਾਲ ਚਿਕਨ ਅਤੇ ਨਾਲ ਚਿਕਨ ਸਟਾਕ। ਜੀ ਤਿਆਰ ਨਹੀਂ ਹੋਇਆ ਜੇ, ਪੰਜ ਮਿੰਟ ਲੱਗਣਗੇ ਤਿਆਰ ਹੋ ਜਾਏਗਾ। ਡਿਸ਼ਿਸ ਤੇ ਚਿਕਨ ਔਰ ਚਲੇ ਗਏ ਨੇ, ਹੁਣ ਇਹਨੂੰ ਕਵਰ ਕਰਨਗੇ ਤੇ ਬਾਅਦ ਫਿਰ ਐਂਡ ਤੇ ਪਤਾ ਲੱਗੇਗਾ ਨਾ। ਦੁਕਾਨ 'ਤੇ ਗਏ ਸੀ ਨਾ, ਉੱਥੇ ਵੇਖਿਆ ਨਾ ਚੈੱਕਆਊਟ 'ਤੇ, ਬੋਸ ਕਹਿੰਦਾ ਵੇਖ ਲੈ ਤੇਰੇ ਵਾਸਤੇ ਚੀਜ਼ ਵਧੀਆ ਜੀ। ਮੈਂ ਬੋਸ ਜੀ ਕਿਹੜੀ ਚੀਜ਼ ਹੈ? ਬੋਸ ਕਿਹਾ ਇਹ ਨਾ ਹੀਟ ਪੈਚ ਨੇ ਇਹ ਲੈ। ਮੈਂ ਹੁਣ ਪਤਾ ਨਹੀਂ ਹੀਟਿੰਗ ਲਾਉਣਗੇ ਜਾਂ ਨਹੀਂ ਲਾਉਣਗੇ, ਪਤਾ ਕੋਈ ਨਹੀਂ। ਬੋਸ ਕਹਿੰਦਾ ਟਰਾਈ ਕਰ ਲੈ, ਐਵੇਂ ਵੀ ਤੂੰ ਕੰਪਲੇਂਟਾਂ ਮਾਰਦਾ ਰਹਿੰਦਾ ਤੇ ਤੇਰੇ ਪੈਰ ਫਰੀਜ਼ ਹੋ ਜਾਂਦੇ ਨੇ। ਅਤੇ ਦੇਖੋ ਜੀ ਲਾਉਂਦਿਆਂ ਜੁੱਤੇ ਗਰਮ ਕਰਦੇ ਨੇ ਕਿ ਨਹੀਂ ਕਰਦੇ? ਉਮੀਦ ਹੈ ਕਰਨਗੇ, ਕੋਈ ਨਾ ਕੋਈ ਤਾਂ ਕਰਨਗੇ। ਵੈਸੇ ਨਾ ਜਿਵੇਂ ਸ਼ਕਲ ਬਣੀ ਹੈ, ਅਕਲ ਹੁਣ ਲਾ ਕੇ ਵੇਖਾਂਗੇ। ਇਹ ਨਹੀਂ ਪਤਾ ਕਿਤਨੇ ਕੁ ਘੰਟੇ ਤੱਕ, ਨਹੀਂ 8 ਘੰਟੇ, ਓਏ ਹੋਏ ਹੋਏ 8 ਘੰਟੇ, ਇਹਦਾ ਮਤਲਬ ਹੈ ਫਿਰ 8 ਘੰਟੇ ਸਾਨੂੰ ਠੰਡ ਛੰਡ ਪੈਣ ਨੂੰ ਨਹੀਂ ਲੱਗੇਗੀ। ਐਂਡ ਤਾਂ ਹੋ ਗਿਆ ਜੀ ਕੰਮ, ਆਪਣਾ ਪੇਸਟਰੀ ਲਾਉਣ ਦਾ ਜੀ। ਚਿਕਨ ਸੂਪ ਤਾਂ ਹੋ ਗਿਆ ਠੱਡਾ ਠਾਰ, ਹੁਣ ਪੇਸਟਰੀ ਦਾ ਕੰਮ ਹੋਣਾ ਇਸ ਤੋਂ ਬਾਅਦ। ਹਾਂਜੀ ਪੂਰਾ ਸਾਈਜ਼ ਹੀ ਇਹਦਾ? ਅੱਛਾ ਛੋਟੀ ਨਹੀਂ ਲੱਗ ਰਹੀ, ਮੈਂ ਕੱਟ ਕੇ ਲਾਉਣੀ ਹੈ, ਪੂਰਾ ਕਰ ਲਿਆਂਗੇ। ਪੇਸਟਰੀ ਗਈ ਸੀ ਥੋੜ੍ਹਾ, ਇੱਕ ਤਾਂ ਪੂਰੀ ਨਹੀਂ, ਇੱਟਾਂ ਛਿੱਟਾਂ ਵਾਲੀ ਬੋਸ ਲਾ ਰਿਹਾ ਜੀ। ਇੱਟਾਂ ਛਿੱਟਾਂ ਨਹੀਂ, ਮੁੱਠੀਆਂ ਸਿੱਧੀਆਂ ਲਾਈਦੀਆਂ, ਜਿਹੜਾ ਪੱਕੇਗੀ ਤਾਂ ਸੋਹਣੀ ਜਿਹੀ ਹੋ ਜਾਏਗੀ। ਇੱਧਰ ਰਹਿ ਗਿਆ ਕੋਨੇ ਦੇ ਵਿੱਚ, ਡੋਲ ਦਿਓ ਸਾਰੀ, ਪੂਰੀ ਨਹੀਂ ਹੋ ਜਾਣੀ। ਅੱਛਾ ਵਾਹ ਜੀ, ਵੇਖੋ ਜੀ ਮੇਕਅਪ ਹੋਇਆ ਨਾ ਵਧੀਆ ਜਿਹਾ।
ਮੇਕਅਪ ਹੈਗਾ ਇਹਦਾ ਓਵਨ ਦੇ ਅੰਦਰ। ਓਵਨ ਦੀ ਹੀਟ ਬੜੀ ਜ਼ਬਰਦਸਤੀ ਚੱਲ ਰਹੀ ਹੈ। ਬਸ ਕਹਿ ਜੀ ਵਿੰਡੇ ਸ਼ਿੰਡੇ ਬੰਦ ਕਰ ਦਿਓ। ਹਾਂਜੀ ਹੀਟਿੰਗ ਦਾ ਚੈੱਕ ਸ਼ੇਕ ਕਰਨੇ ਨੇ, ਵਿੰਡੇ ਸਾਰੇ ਬੰਦ ਕਰਨੇ ਨੇ, ਅਲਾ ਵਿੰਡਾ ਵੀ ਬੰਦ ਕਰ ਦਿੰਦੇ ਹਾਂ। ਚਲੋ ਜੀ ਕੰਮ ਸਾਰਾ ਸੈੱਟ ਹੋ ਗਿਆ, ਹੁਣ ਜਾਂਦੇ ਜੀ ਹੀਟਿੰਗ ਲਾਉਂਦੇ ਹਾਂ। ਹੀਟਿੰਗ ਲਾਉਂਦੇ ਹੋਏ ਵੀ ਡਰ ਲੱਗਦਾ, ਬਿੱਲ ਸਾਹਮਣੇ ਸਾਹਮਣੇ ਇਹਨੂੰ ਉੱਪਰ ਉੱਪਰ ਜਾਣਾ ਸ਼ੁਰੂ ਹੋ ਜਾਂਦਾ, ਕੀ ਕਰੀਏ ਹੁਣ, ਠੰਡ ਹੈ ਤਾਂ ਹੁਣ ਠੰਡ 'ਚ ਮਰਨਾ ਤਾਂ ਨਹੀਂ। ਚਲੋ ਇਹਨੂੰ 24 ਤੱਕ, 25 ਤੱਕ ਕਰ ਦਿੰਦੇ ਹਾਂ, ਜਲਦੀ ਭਖੇਗਾ ਨਾ ਬਾਅਦ 'ਚ, ਅਤੇ ਫਿਰ ਇਹਨੂੰ ਚੇਂਜ ਕਰ ਲਾਂਗੇ। ਲਓ ਜੀ ਹੀਟਿੰਗ ਸ਼ੁਰੂ ਹੋ ਗਈ, ਅਤੇ ਸਮਾਰਟ ਮੀਟਰ 'ਤੇ ਬਿੱਲ ਡਿੱਗਣਾ ਵੀ ਸ਼ੁਰੂ ਹੋ ਗਿਆ ਹੁਣ। ਪੇਸਟਰੀ ਤਾਂ ਬੜੀ ਕ੍ਰਿਸਪੀ ਕ੍ਰਿਸਪੀ ਲੱਗ ਹੀ ਰਹੀ ਹੈ ਉਹ ਤੋਂ, ਹੁਣ ਜੀ ਸਰਵਿੰਗ ਦਾ ਟਾਈਮ ਹੋ ਗਿਆ। ਲਓ ਜੀ ਕੱਟੋ ਜੀ ਪਹਿਲਾ ਪੋਰਸ਼ਨ। Why you want to try it? No. It's only a small portion. Oh, yeah. That's it. What are you having without sauce? I don't know. Huh? Shalom. Shalom. ਕਿਸਕੋ ਸਰਵਿਸ ਨਾਲ ਅੱਜ ਚਿਪਸਾਂ ਅਤੇ ਮਸਾਲਾ ਜਿਹੜਾ ਲਿਆਂਦਾ ਸੀ ਉਹ ਵੀ ਲਾ ਦਿੱਤਾ ਜੀ। ਉਹ ਜੀ ਡਿਨਰ ਸਰਵਿਸ ਹੋ ਗਈ ਤਿਆਰ, ਅਤੇ ਨਾਲ ਕੁਝ ਘਰ ਦੇ ਚਿਪਸ, ਕੁਝ ਬਾਹਰ ਦੇ ਚਿਪਸ ਬਣਾਏ ਨੇ ਬਹੁਤ ਸਾਰੇ, ਪਹਿਲਾਂ ਮੈਂ ਤਾਂ ਖਾਣੇ ਨੇ ਚਿਪਸ, ਜੋ ਮਰਜ਼ੀ ਕਰ ਲਿਓ। ਆ ਜਾਓ ਯੋਰ ਫੂਡ ਇਜ਼ ਰੈਡੀ, ਫੂਡ ਇਜ਼ ਰੈਡੀ, ਦਿਸ ਵਨ ਇਜ਼ ਯੂਰਸ, ਨਾ ਦਿਸ ਵਨ ਇਜ਼ ਯੂਰਸ, That is yours, that is yours, that is yours. Right. You want sauce? No sauce today? Give me sauce. Acha? Yeah. You want put more sauce? Red salt. Red salt. Red salt. No. How much are you going to put it on? Slows away. Yeah, it came out weird. My food is there, I'm going to put it in. Okay. You have yours. ਐਕਸਟਰਾ ਮਸਾਲਾ ਸਾਨੂੰ। ਚਲੋ ਠੀਕ ਹੈ ਜੀ, ਜਾਂਦੇ ਹਾਂ ਅਸੀਂ ਵੀ ਆਪਣੀ ਪਲੇਟ ਚੱਕ ਕੇ ਅਤੇ ਜਾ ਕੇ ਬਹਿ ਕੇ ਖਾਂਦੇ ਹਾਂ ਜੀ। ਮਾੜਾ ਚੰਗਾ ਜਿਹਾ ਵਲੋਗ ਅੱਜ ਤੁਹਾਡਾ ਕੀਤਾ, ਸ਼ੇਅਰ ਤਾਂ ਵੀ ਤਾਂ ਮਾੜਾ ਚੰਗਾ ਪਸੰਦ ਹੀ ਆਇਆ ਹੋਣਾ, ਨਹੀਂ ਪਸੰਦ ਆਇਆ ਤਾਂ ਜਿਵੇਂ ਰੋਜ਼ ਕਹਿੰਦਾ ਲਾਈਕ ਤਾਂ ਕਰ ਦਿੱਤਾ ਕਰੋ, ਸਬਸਕ੍ਰਾਈਬ ਤਾਂ ਤੁਸੀਂ ਕਰਨਾ ਕੋਈ ਨਹੀਂ ਹੁੰਦਾ ਚੈਨਲ ਨੂੰ, ਲਾਈਕ ਤਾਂ ਕਰ ਦਿੱਤਾ ਕਰੋ, ਲਾਈਕ ਵਾਲਾ ਬਟਨ ਦਬਾਉਂਦੇ ਹੋ ਵੀ ਤੁਹਾਨੂੰ ਕੋਈ ਟੈਨਸ਼ਨ ਹੁੰਦੀ ਹੈ, ਚਲੋ ਕੋਈ ਨਹੀਂ ਵੇਖ ਤਾਂ ਲੈਂਦੇ ਹੋ, ਨਾ ਵੀ ਲਾਈਕ ਕੀਤਾ ਕਰੋ, ਅਸੀਂ ਉਸੇ ਤੋਂ ਖੁਸ਼ ਹਾਂ। ਅਤੇ ਠੀਕ ਹੈ ਜ਼ਿੰਦਗੀ ਰਹੀ, ਤਾਂ ਫਿਰ ਮੁਲਾਕਾਤ ਹੋਏਗੀ ਤੁਹਾਡੇ ਸਾਰਿਆਂ ਦੇ ਨਾਲ, ਸਾਨੂੰ ਦੇ ਇਜਾਜ਼ਤ, ਅੱਲਾ ਸੋਹਣੇ ਦੇ ਵਾਦੇ।